वाहिगुरु जी की फतेह। सो पंजाबीओ आपां अज गल करनी आ, पिछले दिनां दे विच एक नौजवान जो कि सिक्खी का दर्द रखने वाला सी, पंथ ते कौम की गल करन वाला नौजवान सी, चाहे बरगाड़ी मोर्चे दे विच जां दीप सिद्धू दे नाल भी काफी लम्मा समा हो विचरदा रहा। मैं गल करदा गुरप्रीत सिंह पिंड हरी नौ वाले दी, जिहदा पिछले दिनां दे विच कतल हो जांदा है। पिछले दिनां दे विच गुरप्रीत सिंह ने गोलियां मार के उन्हूं मार दिता जांदा। जिस दिन गुरप्रीत सिंह नूं मारिया जांदा, उहदा कतल हुंदा, उहदे गोलियां वजदियां, तां इक पोस्ट पैंदी है। पोस्ट तों बाद मैं सुखराज सिंह जिहड़ा नियामी वाले तों बैवल कलां गोली कांड दे विच उहदा बापू शहीद हो गया सीगा, बरगाड़ी मोर्चा भी लम्मा समा उन्हें उस नौजवान ने ला के रखिया। सो मैं उन्हूं भी फोन किया, मैं कहा भी सुखराज सिंह मैं आह गल सुन रहा। वह कहिंदा हां भाई यह सच्ची गल है, गुरप्रीत दे गोलियां मारतियां ते उन्हूं मारता किसी ने, कतल करता उहदा। ते मैं उन्हूं एक गल कही सी, मैं सुखराज सिंह हुण एक ध्यान नाल चल्लियो, ये सरकार ने ये गल है जिहड़ी उधर नूं लिजाणी है। कहिंदा भाई किधर नूं, मैं कहा गल लिजाणी है जिहड़ी NSA लाए साडे नौजवान जेलां च बंद ने अमृतपाल वर्गे, ये जिहड़ी भरा मारू जंग दे विच फसा के सानू मारिया जा रहा, ये पूरे प्री प्लैन तरीके दे नाल एक बहुत गहरी साजिश दे नाल साडी जवानी दा शिकार खेडिया जा रहा। मरन वाला भी एक सिख नौजवान, सिखी दा दर्द रखण वाला, कौम दा दर्द रखण वाला नौजवान मारिया जांदा, ते उहदे कतल दा इल्जाम भी उन्हां ते ही लाया जांदा जिहड़ा सिखी दा कौम दा दर्द रखण वाले नौजवान। इहदे दो कारण है, समझण दी कोशिश करिओ। पहला कारण तां इहदा बड़ा साफ है कि करदार कुशी किवें करनी है। वह जिहड़े पहले दिन तों ही लगे हुए ने, वह सिरी साहब ला के भज गया जी, वह चोला ला के भज गया जी, उन्हें अपने केस कटाते जी, वह फलाने थां किसी जनानी दे घरे सीगा जी, फलाने थां किसी कुड़ी नाल देखिया गया जी, फिर उहदे भरा नूं फड के 4 ग्राम उहदे उत्ते चिट्टा पा के पंजाब पुलिस दे वड्डे अफसर उहदी प्रैस कॉन्फ्रेंस करदे आ। फिर अज भी गुरप्रीत सिंह दे कतल दी जिहड़ी प्रैस कॉन्फ्रेंस आ उह पंजाब दा DGP कर रहा। एक तां इह दिखाउणा चाहुंदे वी तुसीं लोकां ने वोटां पा के MP चुणता, आ देखो साडे चुनिया होया MP तां इह जाए, इह जेलां दे विच बैठ के बंदे मरवा रहा, एक कतल करा रहा, इस उहनूं मार रहा। हुंदे ने लोक इहो जिहे वी जदों इहो जिहियां गल्लां च आ जांदे ने। हुण बहुते लोक तां गल नूं समझण लग गए कि जिहड़ियां साजिशां ने इह लगातार सरकार कर रही आ, स्टेट कर रही, एजेंसियां कर रहियां ने, इह कतलां दे पिछे, बेअदबियां दे पिछे, सानूं आपस में लड़ाउण दे पिछे, इह सारी कहानी उत्थों घड़ी जांदी आ। पहली गल तां इह कि ਉਹ ਇਹ ਦਿਖਾਉਣਾ ਚਾਹੁੰਦੇ ਆ ਕਿ ਜਿਹੜੇ ਤੁਸੀਂ ਬੰਦਿਆਂ ਨੂੰ ਜਿਤਾਇਆ ਜਾਂ ਜਿਹਨੂੰ ਤੁਸੀਂ ਆਪਣਾ ਆਗੂ ਮੰਨੀ ਬੈਠੇ ਹੋ, ਜਿਹਨੂੰ ਤੁਸੀਂ ਆਪਣਾ ਬਹੁਤ ਵੱਡਾ ਰੋਲ ਮਾਡਲ ਮੰਨੀ ਬੈਠੇ ਹੋ, ਉਹ ਤਾਂ ਇਹੋ ਜਿਹੇ ਬੰਦੇ ਨੇ, ਉਹਨਾਂ ਦਾ ਗੈਂਗਸਟਰਾਂ ਨਾਲ ਸੰਬੰਧ ਨੇ, ਉਹਦਾ ਬੰਦੇ ਮਰਵਾ ਰਹੇ ਨੇ। ਇੱਕ ਤਾਂ ਉਹਦੀ ਕਰਦਾਰ ਕੁਸ਼ੀ ਤੇ ਤੁਹਾਡਾ ਕਦੇ ਵੀ ਗੱਲ ਯਾਦ ਰੱਖਿਓ, ਸਿੱਖੋ ਇਹ ਗੱਲ ਲੜ ਬੰਨ ਲਓ ਕਿ ਤੁਹਾਡਾ ਕਦੇ ਵੀ ਆਗੂ ਨਹੀਂ ਪੈਦਾ ਹੋਣ ਦੇਣਗੇ। ਤੁਹਾਡੇ ਆਗੂ ਦੀ ਕਰਦਾਰ ਕੁਸ਼ੀ ਕਰਕੇ
ਤੁਹਾਡੇ ਆਗੂ ਨੂੰ ਤੁਹਾਡੇ ਹੱਥੋਂ ਹੀ ਇਹ ਜਲੀਲ ਕਰਾਉਣਗੇ, ਖੱਜਲ ਕਰਾਉਣਗੇ। ਜਾਂ ਫਿਰ ਤੁਹਾਡੇ ਉਹੋ ਜਿਹੇ ਆਗੂ ਪੈਦਾ ਹੋਣਗੇ ਜਿਹੜੇ ਚੱਪਲਾਂ ਚੜਦੇ ਨੇ ਇਹਨਾਂ ਦੀਆਂ, ਜਿਹੜਾ ਕੌਮ ਦੀ ਗੱਲ ਕਰੂ, ਪੰਥ ਦੀ ਗੱਲ ਕਰੂ, ਪੰਜਾਬ ਦੀ ਗੱਲ ਕਰੂ, ਪੰਜਾਬੀਅਤ ਦੀ ਗੱਲ ਕਰੂ, ਉਹ ਇਹਨਾਂ ਨੇ ਨਹੀਂ ਪੈਦਾ ਹੋਣ ਦੇਣਾ। ਇੱਕ ਤਾਂ ਇਹ ਗੱਲ ਸਮਝ ਲਓ ਵੀ ਜਦੋਂ ਮਾੜੀ ਜਿਹੀ ਗੱਲ ਸਟੇਟ ਨੂੰ ਪਤਾ ਲੱਗਦੀ ਹੈ ਕਿ ਆਹ ਦੋ ਬੰਦਿਆਂ ਦੇ ਵਿੱਚ ਮਾੜੀ ਮੋਟੀ ਕੋਈ ਤਣਾ ਤਣੀ ਹੋ ਗਈ, ਕੋਈ ਖੜਕ ਪੀ, ਉੱਥੇ ਫਿਰ ਇਹ ਸਾਜ਼ਿਸ਼ਾਂ ਸ਼ੁਰੂ ਹੋ ਜਾਂਦੀਆਂ ਨੇ। ਇਹ ਗੱਲ ਮੈਂ ਸਵਰਾਜ ਨੂੰ ਪਹਿਲੇ ਦਿਨ ਹੀ ਦੱਸਤੀ, ਮੈਂ ਸਵਰਾਜ ਸਿਆਂ ਇਹ ਗੱਲ ਦੇ ਇਹਨਾਂ ਨੇ ਹੌਲੀ ਹੌਲੀ ਬੰਦੇ ਫੜ ਕੇ ਬੰਦੇ ਇਹਨਾਂ ਦੇ ਕੋਲ ਨੇ, ਇਹਨਾਂ ਨੇ ਕਹਾਣੀ ਨੂੰ ਉੱਧਰ ਨੂੰ ਲਿਜਾਣਾ ਵੀ ਇਹ ਕਿਤੇ ਨਾ ਕਿਤੇ ਉਹਦੇ ਨਾਲ ਜੋੜਨਗੇ ਅੰਮ੍ਰਿਤਪਾਲ ਦੇ ਇਹ ਸਾਰੀ ਗੱਲ ਨੂੰ। ਉਹ ਅੱਜ ਸਾਫ਼ ਹੋ ਗਈ, ਉਹਨਾਂ ਨੇ ਜੋੜਤਾ। ਇੱਕ ਗੱਲ, ਦੂਜੀ ਗੱਲ, ਅਮੂਰੇ ਮਾਰਚ ਆਉਂਦੀ ਹੈ, ਉਹਦੀ ਜਿਹੜੀ NSA ਆ ਉਹਨੂੰ ਫਿਰ ਦੁਬਾਰਾ ਸਮਾਂ ਪੂਰਾ ਹੋ ਜਾਣਾ, ਉਹਦੀ NSA ਕਿਵੇਂ ਵਧਾਉਣੀ ਆ। ਪਿੱਛੇ ਜਦੋਂ ਇਹਨਾਂ ਨੇ ਜਵਾਬ ਆਪਣਾ ਦਿੱਤਾ ਹਾਈਕੋਰਟ ਦੇ ਵਿੱਚ, ਸਰਕਾਰ ਨੇ ਇਹ ਦਿੱਤਾ ਕਿ ਜੀ ਉਹਨਾਂ ਬੰਦਿਆਂ ਤੋਂ ਪੰਜਾਬ ਦੇ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ। ਹੁਣ ਇਹ ਸਾਰੀ ਕਹਾਣੀ, ਸਾਰੀ ਸਾਜ਼ਿਸ਼ ਜਿਹੜੀ ਹੈਗੀ ਆ ਰਚ ਕੇ ਉਹ ਜੋੜ ਕੇ ਅਰਸ਼ ਡੱਲਾ ਕੌਣ ਹੈ, ਨਾ ਕਿਸੇ ਨੇ ਉਹਨੂੰ ਦੇਖਿਆ, ਉਹ ਕਿੱਥੇ ਰਹਿੰਦਾ, ਉਹ ਜਿਉਂਦਾ ਕਿ ਮਰਿਆ ਇਹ ਵੀ ਪਤਾ ਨਹੀਂ ਹੈ। ਆ ਜਿਵੇਂ ਪਿੱਛੇ ਜੇ ਆਪਣਾ ਇੱਕ ਸੀਗਾ ਮੁੰਡਾ ਗੈਂਗਸਟਰ ਮੋਗੇ ਅਰਗੇ ਦੇ ਹੀ, ਉਹਦਾ ਨਾਂ ਮੇਰੇ ਨਿਕਲ ਗਿਆ ਚੇਤੇ ਚੋਂ, ਉਹ ਨਾਲ ਦਿਆਂ ਦੀ ਮਾਰਤਾ ਸੀ ਅਤੇ ਨਾਲ ਦੀ ਮਾਰ ਕੇ 2-2.5 ਸਾਲ ਉਹਦੇ ਨਾਂ 'ਤੇ ਫਰੋਤੀਆਂ ਲਈ ਗਏ। ਉਹ ਤਾਂ ਮਗਰੋਂ ਹੌਲੀ ਹੌਲੀ ਗੱਲ ਖੁੱਲੀ। ਹੁਣ ਜਿਹੜੀ ਗੱਲ ਆ, ਲਾਰਸ ਬਿਸ਼ਨੋਈ ਦੇ ਨਾਂ ਮੜ ਦਿਓ, ਫਲਾਨਾ ਬੰਦਾ ਮਰ ਗਿਆ ਉਹਨੇ ਮਰਵਾਤਾ ਜੀ, ਫਲਾਨਾ ਆਹ ਫਰੋਤੀ ਮੰਗ ਲਈ ਆਹ ਬੰਦਾ ਮਰ ਗਿਆ ਜੀ, ਅਰਸ਼ ਡੱਲਾ ਪਤਾ ਨਹੀਂ ਹੈ ਕਿੱਥੇ ਹੈ, ਜਾਉਂਦਾ ਹੈ, ਮਰਿਆ, ਸਾਰੀ ਕਹਾਣੀ ਉੱਧਰ ਨੂੰ ਮੜਤੀ। ਅਰਸ਼ ਡੱਲੇ ਨਾਲ ਜੋੜਤੇ ਤਾਰਾਂ ਸਾਰੀਆਂ ਅੰਮ੍ਰਿਤਪਾਲ ਦੀਆਂ ਜੋੜਤੀਆਂ ਕਿ ਉਹ ਜੀ ਸਾਜ਼ਿਸ਼ ਦੇ ਵਿੱਚ ਉਹਦਾ ਵੀ ਜਿਹੜਾ ਨਾਂ ਆ ਰਿਹਾ। ਹੁਣ ਇਹ ਅਗਲੀ ਗੱਲ NSA ਵਾਲੀ ਵੀ ਉਹਦੀ NSA ਕਿਵੇਂ ਵਧੂਗੀ, ਆਹ ਐਸਲੋਟ ਵਧਾਵਾਂਗੇ ਵੀ ਆਹ ਦੇਖੋ ਜੀ ਇਹ ਤਾਂ ਅੰਦਰ ਬੈਠਾ ਬੰਦੇ ਮਰਵਾ ਰਿਹਾ, ਜੇ ਬਾਹਰ ਆ ਗਿਆ ਤਾਂ ਪੰਜਾਬ ਦਾ ਮਾਹੌਲ ਹੀ ਖਰਾਬ ਕਰ ਦੂਗਾ। ਸੋ ਪੰਜਾਬੀ ਉਹ ਸਾਨੂੰ ਸਮਝਣ ਦੀ ਲੋੜ ਹੈ ਯਾਰ, ਜਾਗਣ ਦੀ ਲੋੜ, ਜਾਗੇ ਹੈਗੇ ਹਾਂ, ਸਮਝੇ ਹੋਏ ਵੇ ਹਾਂ, ਪਰ ਅਸੀਂ ਤਾਂ ਨੰਗੀਆਂ ਸਰਪੰਚੀ ਦੀਆਂ ਵੋਟਾਂ ਅਤੇ ਦਾਰੂ ਦੀਆਂ ਬੋਤਲਾਂ ਪਿੱਛੇ ਲਾਲਾਂ ਸੁੱਟਦੇ ਫਿਰਦੇ ਸੀ, ਉਹਦੇ ਕੌਲਾ ਰੱਖ ਲਿਆ, ਉਹਦੇ ਕੌਲਾ ਚੱਕ ਲਿਆ, ਉਹਦੇ ਰੱਖ ਲਿਆ। ਅਸੀਂ ਤਾਂ ਯਾਰ ਆਪਣੀਆਂ ਜ਼ਮੀਰਾਂ ਮਾਰ ਕੇ ਚੱਪਲਾਂ ਛੱਡਦੇ ਫਿਰਦੇ ਹਾਂ ਸਿਆਸੀ ਬੰਦਿਆਂ ਦੀਆਂ, ਅਤੇ ਸਟੇਟ ਨੇ ਸੈਂਟਰ ਨੇ ਪੂਰੀ ਬਿਉਂਤਬੰਦੀ ਕਰਕੇ ਤੁਹਾਡਾ ਸ਼ਿਕਾਰ ਜਵਾਨੀ ਦਾ ਕਿਵੇਂ ਖੇਡਣਾ, ਘਾਣ ਕਿਵੇਂ ਕਰਨਾ, ਤੁਹਾਨੂੰ ਪਿੰਜਰਿਆਂ 'ਚ ਬੰਦ ਕਿਵੇਂ ਕਰਨਾ, ਜੇਲ੍ਹਾਂ 'ਚ ਕਿਵੇਂ ਸਿੱਟਣਾ, ਤੁਹਾਨੂੰ ਖਤਮ ਕਿਵੇਂ ਕਰਨਾ, ਉਹ ਸਾਰੀਆਂ ਤਿਆਰੀਆਂ ਕਰੀ ਜਾਂਦੇ ਆ। ਉਹ ਚਾਹੇ ਆ ਝੋਨੇ ਦੇ ਹਾਲ ਦੇਖ ਲਓ, ਤੁਹਾਡਾ ਝੋਨਾ ਚੱਕਣ ਨੂੰ ਕੋਈ ਤਿਆਰ ਨਹੀਂ ਹੈਗਾ, ਤੁਹਾਡੇ ਪਾਣੀਆਂ ਦੇ ਹਾਲ ਦੇਖ ਲਓ, ਅਗਲਿਆਂ ਨੇ ਮਕਾ ਵੀ ਦੇਣੇ ਆ ਅਤੇ ਜ਼ਹਿਰੀਲੇ ਵੀ ਕਰ ਦੇਣੇ ਆ, ਤੁਹਾਡੇ ਸੱਭਿਆਚਾਰ ਦਾ ਸੱਤਿਆਨਾਸ਼ ਕਰੀ ਜਾਂਦੇ ਆ, ਤੁਹਾਡੀ ਬੋਲੀ ਨੂੰ ਮਾਰੀ ਜਾਂਦੇ ਆ, ਤੁਹਾਨੂੰ ਪ੍ਰਵਾਸ ਕਰਾ ਕੇ ਇੱਥੋਂ ਪੰਜਾਬ ਖਾਲੀ ਕਰੀ ਜਾਂਦੇ ਆ। ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਤੁਸੀਂ ਜਾਣਦੇ ਹੋਏ ਵੀ ਸਮਝਦੇ ਹੋਏ ਵੀ ਆਪਾਂ ਸਾਰੇ ਚੁੱਪਾਂ। ਜਹੇਦਾਰ ਸਾਹਿਬ ਜਿਹੜੇ ਸਾਬਕਾ ਅਕਾਲ ਤਖ਼ਤ ਸਾਹਿਬ ਦੇ ਗਿਆਨੀ ਹਰਪ੍ਰੀਤ ਸਿੰਘ ਜੀ, ਆ ਪਿੱਛੇ ਵਿਵਾਦ ਚੱਲਿਆ ਵਿਰਸਾ ਸਿੰਘ ਬਲਟੋਹੇ ਨਾਲ, ਅਸੀਂ ਲਾ ਤਰੇਰੀ ਦੇ ਤਰੇਰੀ ਥੱਲੇ ਤੇਰੀ ਮਾਂ ਨੂੰ ਤੇਰੀ ਭੈਣ ਨੂੰ ਥੱਲੇ ਗਾਲਾਂ ਕੱਢਣ ਤੇ ਚੱਕ ਦਿੰਦੇ ਹਾਂ ਕੰਮ, ਫਲਾਨਾ ਆਏ ਹਾਂ। ਹੁਣ ਸੋਚਣ ਵਾਲੀ ਗੱਲ ਹੈ, ਗਿਆਨੀ ਹਰਪ੍ਰੀਤ ਸਿੰਘ ਕੌਮ ਦੇ ਜਥੇਦਾਰ ਨੇ, ਵਿਰਸਾ ਸਿੰਘ ਬਲਟੋਹਾ ਵੀ ਸਿੱਖ ਹੀ ਹੈ। ਇਹੀ ਤਾਂ 80 ਤੇ 90 ਦਾ ਦੌਰ ਚੱਲਦਾ ਰਿਹਾ, ਭਰਾ ਦੇ ਹੱਥੋਂ ਭਰਾ ਮਰਵਾਏ ਗਏ, ਭਰਾਵਾਂ ਹੱਥ, ਇਹੀ ਤਾਂ ਭਰਾ ਮਾਰੂ ਜੰਗ ਆ ਜਿਹੜੀ ਸਮਝਣ ਦੀ ਲੋੜ ਆ। ਮੈਂ ਬਹੁਤਾ ਕੋਈ ਸਿਆਣਾ ਕੋਈ ਸੂਝਵਾਨ ਤਾਂ ਨਹੀਂ ਹਾਂ, ਪਰ ਮੈਂ ਇੱਕ ਸਿੱਖ ਆਗੂਆਂ ਨੂੰ ਅਪੀਲ ਕਰਦਾ ਕਿ ਅੱਜ ਸਿਰ ਜੋੜਨ ਦਾ ਵੇਲਾ, ਖੁਸ਼ ਨਾ ਹੋਵੋ, ਇਹਨਾਂ ਦੇ ਜਿਹੜਾ ਕਹਾੜਾ ਤੁਹਾਡੇ 'ਤੇ ਚੱਲ ਰਿਹਾ ਨਾ ਉਹਦਾ ਦਸਤਾ ਨਾ ਬਣੋ, ਉਹਦਾ ਬਾਹਾਂ ਨਾ ਬਣੋ, ਇੱਕ ਇਹ ਗਲਤੀ ਨਾ ਕਰੋ, ਤੁਸੀਂ ਬਹੁਤ ਵੱਡੀ ਗਲਤੀ ਕਰ ਰਹੇ ਹੋ। ਅੱਜ ਆਪਣੇ ਬੰਦਿਆਂ ਦੀ ਤੁਸੀਂ ਕਿਰਦਾਰ ਕੁਸ਼ੀ ਕਰਾ ਕੇ ਖੁਸ਼ ਹੁੰਦੇ ਹਾਂ,
ਵੀ ਹਾਂ ਫਲਾਨਾ ਬੰਦਾ ਠੋਕਿਆ ਦੇਖਿਆ, ਤੁਹਾਨੂੰ ਕੀ ਲੱਗਦਾ ਤੁਸੀਂ ਬਚੋਗੇ? ਜਾਂ ਤਾਂ ਫਿਰ ਚੱਪਲਾਂ ਚੱਟ ਲਿਓ ਜਾ ਆ ਕੇ ਇਹਨਾਂ ਦੀਆਂ, ਇਹਨਾਂ ਦੇ ਗੋਡਿਆਂ 'ਚ ਬਹਿ ਜਾਓ ਆ ਕੇ, ਜ਼ਮੀਰਾਂ 'ਚ ਪੂਰਾ ਮਾਰ ਲਿਓ ਉਹਦੀਆਂ, ਜੋ ਮਰਜ਼ੀ ਘਾਣ ਹੁੰਦਾ ਹੋਈ ਜਾਣ ਦੇ, ਫਿਰ ਲਓ ਨਜ਼ਾਰੇ ਲੈ ਕੇ ਨਜ਼ਾਰੇ। ਅੱਗੇ ਕਿਹੜਾ ਗਏ ਨਹੀਂ, ਅੱਗੇ ਕਿਹੜਾ ਸਾਡੀਆਂ ਕੌਮ 'ਚ ਬਹੁਤ ਮਸੰਦ ਹੋਏ ਨੇ, ਗਦਾਰ ਹੋਏ ਨੇ, ਕਿਰਤਕਣ ਹੋਏ ਨੇ, ਫਿਰ ਤਾਂ ਉਹ ਕੰਮ 'ਤੇ ਰਾਹ 'ਤੇ ਤੁਸੀਂ ਤੁਰੇ ਹੋਏ ਹੋ, ਲੱਗੇ ਰਹੋ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਕਾਲਤਾ ਸਾਹਿਬ ਜਹਿਦਾਰ ਨੂੰ ਮੈਂ ਤਾਂ ਅਪੀਲ ਹੀ ਕਰ ਸਕਦਾ, ਬੇਨਤੀ ਕਰ ਸਕਦਾ ਕਿ ਜਹਿਦਾਰ ਸਾਹਿਬ ਜਦੋਂ ਕੋਈ ਕੌਮ ਦੀਆਂ ਗੱਲਾਂ ਹੁੰਦੀਆਂ ਨੇ, ਅਸੀਂ ਉਹਨੂੰ ਮੀਡੀਆ ਦੇ ਵਿੱਚ ਛਾਲਣ ਦੀ ਬਜਾਏ ਅਸੀਂ ਬੈਠ ਕੇ ਵੀ ਨਿਬੇੜ ਸਕਦੇ।